RMB टैलीविजन पर तुहाडा स्वागत है। मैं परमीत सिंह, असी इस समय खड़े हाँ मानसा की दाणा मंडी विच, जिथे सिद्धू मूसेवाल की अंतिम अरदास होनी है। तो इतने SGPC के वलों लंगर तैयार किया जा रहा है। तुम तस्वीर कि किवें संगत के वलों इतने सब्जी कट्टी जा रही है, जो आने वाली संगत दे लई लंगर तैयार किया जा रहा। देख सकते हो कि तस्वीर के इतने संगत के वलों जो पेठा कट्टिया जा रहा है, तो आने वाली संगत के लिए सब्जी तैयार करन दीआं जो तैयारियां कीतीआं जा रहीआं ने। पिंड मूसा के लोग बैठे हुए हैं, तो कुछ होर बाहरों जो इत्थे संगत अंतम अरदास शामिल होने के लिए आए सी, वो संगत भी इत्थे सहयोग कर रही है, नाल सब्जी कट्टन दे विच उन्हां दा सहयोग कर रही है। तो इत्थे वड्डा इकट्ठ होने की करके उम्मीद होने के कारण SGPC वल लंगर लगाया जाता है। पिंड की पंचायत के वलों पिंड के वलों ये चिट्ठी लिखी जाती है SGPC नूं कि तुसीं इत्थे आके लंगर सेवा जो करो, साढ़े इत्थे प्रबंध होगा, तुहाडी सानूं जरूरत की लोड़ है। तो इत्थे हुण दस दिंदे कि पिछे SGPC दे मुलाजमान के वलों लंगर तैयार किया जा रहा है। तो इत्थे मूसा पिंड के लोगों के वलों तो बाकी हो जो संगत इत्थे आई है, तो SGPC के मुलाजमान के वलों सब्जी कट्टी जा रही है। तस्वीर जिथे अंदर जो लंगर तैयार किया जा रहा है, किन्ने बंदियां दे लिए लंगर तैयार हो, जो इत्थे संगत आ रही है, तो भारी कट होने के कारण इत्थे SGPC नूं अपील की गई सी कि पूरी कमान जो लंगर दी उन्हां दे हाथों वे ते हो, क्योंकि इत्थे आने वाली संगत उसनूं पीने दे पानी दा जां उन्हां दे कोई भी खाण पीन के प्रबंध में कमी ना हो। तो देख सकते हो कि इत्थे वड्डे देगियां दे विच आने वाली संगत दे लई लंगर तैयार किया जा रहा है। तो SGPC ते पिंड मूसा दे लोग ने जो इस दे नाल इन्हां दा सहयोग कर रहे हैं, SGPC दे मुलाजम भी लगे हुए हैं, तो उन्होंने नाल पिंड मूसा दे लोग उन्हां दा सहयोग कर रहे। तो देख सकते हो कि इधर सब्जियां तैयार हो गई ने, नाल ही रोटी तैयार की जा रही है। आने वाली संगत दे लई इत्थे मुलाजमान के वलों इत्थे रोटी तैयार की जा रही, रोटी पकाने वाले हुंदे ने बहरे, उन्होंने वलों इत्थे रोटी तैयार की जा रही है। आने वाली संगत दे लई सब्जी भी कट्टी पई है। देख सकते तस्वीर के किवें इक संगत की जो उम्मीद है कि संगत जा पहुंचे उसके खाण पीन के लिए प्रबंध करन दे लई पूरी जो कमान है SGPC तो देख सकते जिथे लंगर तैयार किया जा रहा, उधर ट्रक के एक ट्रक के जो दालां तैयार की जा रही ने। आने वाले संगत से गल करते इन्हों मुलाजमान के नाल कि इतने आखिरकार किन्ने संगत के जो लंगर तैयार किया जा रहा है, तो किन्नी संगत को वरताया जा सकेगा यह लंगर। बाई जी होर गल करते हैं, तुहाडा पहला स्वागत है जी। इतने किन्नी संगत के लिए लंगर तैयार किया जा रहा जी? देखो जी अंदाजा तो कोई है नहीं, वैसे 1.5-2 लाख जी। ਤਾਂ ਇਹ ਪੂਰੀ ਅਪੀਲ ਹੈ ਪਿੰਡ ਦੇ ਵੱਲੋਂ ਕੀਤੀ ਗਈ ਸੀ ਮੂਸਾ ਦੇ ਵੱਲੋਂ ਜੀ? ਹਾਂਜੀ, ਉਹਨਾਂ ਦੇ ਫਾਦਰ ਵੱਲੋਂ ਮਾਤਾ ਜੀ ਨੂੰ ਕੀਤੀ ਗਈ ਸੀ ਜੀ। ਜੀ ਅਸੀਂ ਗੁਰਦੁਆਰਾ ਸਾਹਿਬ ਤੋਂ ਆਏ ਹਾਂ ਜੀ। ਜੀ ਰਸਤ ਪਾਣੀ ਸਾਰਾ ਉਹਨਾਂ ਦਿੱਤਾ ਸਾਨੂੰ ਜੀ, ਅਸੀਂ ਸਿਰਫ ਬਣਾਉਣਾ ਤੇ ਛਕਾਉਣਾ ਜੀ। ਅੱਛਾ, ਇਹ ਪੂਰਾ ਰਸਤ ਪਾਣੀ ਇਹ ਪਰਵਾਹ ਦਿੱਤਾ ਗਿਆ? ਪਰਵਾਹ ਦਿੱਤਾ ਗਿਆ ਹਾਂਜੀ। ਠੀਕ ਹੈ ਜੀ, ਤੁਸੀਂ ਕਹਿੰਦਾ ਇੱਥੇ ਉਹਨੂੰ ਪਕਵਾ ਕੇ ਦੇਣਾ? ਹਾਂ ਜੀ, ਵਰਤਾਉਣਾ ਜੀ। ਠੀਕ ਹੈ ਜੀ। ਤਾਂ ਇੱਕ ਵੱਡੀ ਗੱਲ, ਤੁਸੀਂ ਮੂਸੇਵਾਲ ਦੀ ਮੌਤ ਨੂੰ ਕਿਵੇਂ ਦੇਖਦੇ ਹੋ? ਚੜ੍ਹਦੀ ਜਵਾਨੀ ਵਿੱਚ ਉਹ ਕਲਾਕਾਰ ਚਲਾ ਗਿਆ ਜਿਸਨੇ ਪੰਜਾਬ ਦੇ ਨਾਮ ਨੂੰ ਪੂਰੀ ਦੁਨੀਆ ਤੇ ਰੋਸ਼ਨ ਕੀਤਾ ਜੀ। ਦੇਖੋ, ਸਿੱਖ ਕਲਾਕਾਰ ਸੀ ਜੀ, ਬਹੁਤ ਵਧੀਆ ਸੀ ਜੀ, ਬਹੁਤ ਮਾੜੀ ਗੱਲ ਹੋਈ ਉਹਦੇ ਨਾਲ ਜੀ, ਸਾਨੂੰ ਇਹ ਗੱਲ ਦਾ ਬਹੁਤ ਜ਼ਿਆਦਾ ਦੁੱਖ ਹੈ ਜੀ। ਲੱਗਦਾ ਹੈ ਕਿ ਪਰਿਵਾਰ ਨੂੰ ਜਲਦ ਇਨਸਾਫ ਮਿਲੇਗਾ? ਹਾਂਜੀ ਹਾਂਜੀ, ਜ਼ਰੂਰ ਮਿਲਣਾ ਚਾਹੀਦਾ ਜੀ, ਇਕੱਲਾ ਇਕੱਲਾ ਪੁੱਤ ਸੀ ਉਹਨਾਂ ਦਾ ਜੀ, ਇਹਦਾ ਜ਼ਰੂਰ ਮਿਲਣਾ ਚਾਹੀਦਾ ਇਨਸਾਫ ਜੀ। ਇੱਕ ਪਰਿਵਾਰ ਨੂੰ ਜੋ ਅਪੀਲ ਕੀਤੀ ਗਈ ਸੀ ਕਿ ਹਰੇਕ ਜਗ੍ਹਾ ਨੌਜਵਾਨਾਂ ਦੇ ਇੱਥੇ ਪੱਗ ਬੰਨ੍ਹ ਕੇ ਆਵੇ, ਉਹ ਸੰਦੇਸ਼ ਨੂੰ ਕਿਵੇਂ ਦੇਖਦੇ ਹੋ? ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਉਹ ਸਿੱਖ ਪਰਿਵਾਰ ਸੀ ਜੀ, ਬੇਟਾ ਵੀ ਸਿੱਖ ਸੀ ਉਹਨਾਂ ਦਾ ਜੀ, ਉਹਨਾਂ ਨੇ ਵਧੀਆ ਗੱਲ ਕਹੀ ਹੈ ਜੀ, ਇਹ ਗੱਲ ਤਾਂ ਬਹੁਤ ਵਧੀਆ ਜੀ, ਸਾਰੇ ਸਿੱਖ ਪੱਗ ਬੰਨ੍ਹ ਕੇ ਆਉਣ ਜੀ, ਇਹਦਾ ਉਹਨਾਂ ਜੋ ਅਪੀਲ ਕਰੀ ਹੈ ਜੀ, ਉਹਦਾ ਲਾਹਾ ਮਤਲਬ ਸਾਰਾ ਲੈਣਾ ਚਾਹੀਦਾ ਸੀ ਜੀ। ਤੁਸੀਂ ਦੱਸਣਾ ਹੈ ਕਿ ਇੱਥੋਂ ਦੇ ਮੁਲਾਜ਼ਮਾਂ ਦਾ ਕਿ ਜੋ ਪੂਰਾ ਇੱਥੇ ਰਸਦ ਪਾਣੀ ਆ ਉਹ ਪਰਿਵਾਰ ਦੇ ਵੱਲੋਂ ਹੀ ਦਿੱਤੀ ਗਈ ਆ, ਅਤੇ ਉਹਨਾਂ ਦੇ ਇਹਨੇ ਇਕੱਲੇ ਪਕਵਾਰੇ ਨਹੀਂ ਜੀ ਗਏ, ਤਾਂ ਪੂਰੀ ਰਸਦ ਦੇ ਪਰਿਵਾਰ ਦਿੱਤੀ ਗਈ ਹੈ ਜੀ। ਸਾਡੇ ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਜੋ ਸਰਦਾਰ ਸ਼ੁਭਦੀਪ ਸਿੰਘ ਜੀ ਸਿੱਧੂ ਮੂਸੇਵਾਲਾ ਉਹਨਾਂ ਦੀ ਅੰਤਮ ਅਰਦਾਸ ਦੇ ਮੌਕੇ ਲੰਗਰ ਦਾ ਸਮੁੱਚਾ ਪ੍ਰਬੰਧ ਹੈ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਅਧੀਨ ਤਖ਼ਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਪਟਿਆਲਾ ਤੋਂ ਵੱਖੋ ਵੱਖ ਟੀਮਾਂ ਆਈਆਂ ਔਰ ਹੋਰ ਕਾਫੀ ਗੁਰਦੁਆਰਾ ਸਾਹਿਬਾਨ ਤੋਂ ਸਟਾਫ ਲੰਗਰ ਦੀ ਸੇਵਾ ਵਾਸਤੇ ਆਇਆ, ਅਤੇ ਜਿਹੜੀ ਰਸਦ ਦੀ ਸੇਵਾ ਹੈ ਉਹ ਪਰਿਵਾਰ ਵੱਲੋਂ ਕੀਤੀ ਗਈ, ਸਾਰਾ ਰਸਦ ਸਮੁੱਚੀ ਰਸਦ ਹੈ ਜਿਹੜੀ ਉਹ ਸਿੱਧੂ ਸਾਹਿਬ ਦੇ ਪਰਿਵਾਰ ਵੱਲੋਂ ਹੈ, ਅਤੇ ਜਿਹੜਾ ਲੰਗਰ ਦੀ ਬਣਾਉਣ ਦੀ ਸੇਵਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਗਈ। ਅਤੇ ਕਿੰਨੀ ਸੰਗਤ ਦੇ ਲੰਗਰ ਤਿਆਰ ਕੀਤਾ ਜਾ ਰਿਹਾ, ਕਿੰਨੀ ਕੁ ਉਮੀਦ ਹੈ ਸੰਗਤ ਦੇ ਪਹੁੰਚਣ ਦੀ? ਲਗਭਗ 1 ਲੱਖ ਬੰਦੇ ਦੇ ਲੰਗਰ ਦਾ ਪ੍ਰਬੰਧ ਕੀਤਾ ਗਿਆ, ਅਤੇ ਸਾਨੂੰ ਲੱਗਦਾ ਵੀ 1 ਲੱਖ ਤੋਂ ਉੱਪਰ ਸੰਗਤ ਆਉਣ ਦੀ ਸੰਭਾਵਨਾ।
ਲੱਗਦਾ ਹੈ ਕਦੇ ਕਿਉਂ ਤਾਂ ਹਮੇਸ਼ਾ ਲੰਗਰ ਲਾਉਂਦੇ ਕਿ ਇੰਨਾ ਵੱਡਾ ਇਕੱਠ ਕਿਸੇ ਬੰਦੇ ਦੇ ਲਈ ਹੋਇਆ ਹੋਵੇ? ਅੱਜ ਤੱਕ ਵੈਸੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਤਾਂ ਇਕੱਠ ਬਹੁਤ ਹੁੰਦਾ ਸੰਗਤਾਂ ਦਾ, ਪਰ ਕਿਸੇ ਸ਼ਰਧਾਂਜਲੀ ਸਮਾਗਮ ਦੇ ਵਿੱਚ ਇੰਨਾ ਇਕੱਠ ਅਸੀਂ ਅੱਜ ਪਹਿਲੀ ਵਾਰ ਦੇਖਿਆ। ਸਿੱਧੂ ਮੂਸੇ ਨੇ ਪੂਰੀ ਦੁਨੀਆ ਦੇ ਵਿੱਚ ਪੰਜਾਬ ਦਾ ਨਾਮ ਰੋਸ਼ਨ ਕੀਤਾ, ਪਰ ਫਿਰ ਨਾਲ ਉਹਨੇ ਸਿੱਖ ਨੂੰ ਵੀ ਪ੍ਰਚਾਰ ਰਿਹਾ ਹੈ ਕਿ ਆਪਣੀ ਪੱਗ ਦਾ ਵੀ ਉਹਨੇ ਪੂਰੀ ਦੁਨੀਆ ਦੇ ਵਿੱਚ ਪ੍ਰਚਾਰ ਕੀਤਾ ਹੈ। ਬਿਲਕੁਲ ਜੀ, ਜਿੱਥੇ ਉਹਨਾਂ ਨੇ ਗਾਉਣ ਦੇ ਵਿੱਚ ਤਾਂ ਹੋਰ ਵੀ ਬਹੁਤ ਪੰਜਾਬ ਦੇ ਨੌਜਵਾਨ ਲੱਗੇ ਹੋਏ ਆ, ਪਰ ਉਹਨਾਂ ਨੇ ਆਪਣੇ ਜਿਹੜਾ ਸਿੱਖੀ ਸਰੂਪ ਨੂੰ ਕਾਇਮ ਰੱਖਿਆ, ਪੰਜਾਬ ਦੀ ਜਿਹੜੀ ਸ਼ਾਨ ਹੈ ਪਗੜੀ, ਪੱਗ ਬੰਨ੍ਹ ਕੇ ਉਹਨਾਂ ਨੇ ਹਮੇਸ਼ਾ ਗਾਇਆ, ਉਹਦਾ ਸਾਨੂੰ ਬੜਾ ਮਾਣ ਹੈ ਸਾਡੇ ਪੂਰੇ ਇਲਾਕੇ ਨੂੰ, ਬਠਿੰਡਾ ਅਤੇ ਮਾਨਸਾ ਦੇ ਲੋਕਾਂ ਨੂੰ। ਅਤੇ ਮੇਰੇ ਖਿਆਲ ਦੇ ਵਿੱਚ ਵੀ ਬਠਿੰਡਾ ਮਾਨਸਾ ਦੇ ਵਿੱਚ ਇੰਨੀ ਪ੍ਰਸਿੱਧੀ ਖੱਟਣ ਵਾਲਾ, ਵੈਸੇ ਤਾਂ ਪੰਜਾਬ ਦੇ ਵਿੱਚ ਹੀ ਪਰ ਸਾਡੇ ਇਲਾਕੇ ਦੇ ਵਿੱਚ ਇੰਨੀ ਪ੍ਰਸਿੱਧੀ ਖੱਟਣ ਵਾਲਾ ਇਹ ਨੌਜਵਾਨ ਸੀਗਾ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ। ਜੀ ਧੰਨਵਾਦ ਜੀ। ਮੈਂ ਇੱਥੇ ਦੱਸਣਾ ਹੈ SGPC ਦੇ ਮੁਲਾਜ਼ਮਾਂ ਦੇ ਵੱਲੋਂ ਕਿਹੜੇ ਪੂਰੇ ਲੰਗਰ ਦੀ ਜੋ ਰਸਦਾ ਉਹ ਪਰਿਵਾਰ ਦੇ ਵੱਲ ਦਿੱਤੀ ਗਈ ਆ, ਅਤੇ SGPC ਵੱਲੋਂ ਕੇਵਲ ਇਕੱਲਾ ਇਹ ਲੰਗਰ ਤਿਆਰ ਹੀ ਕੀਤਾ ਜਾ ਰਿਹਾ ਹੈ ਅਤੇ ਵਰਤਾਇਆ ਜਾ ਰਿਹਾ ਹੈ, ਜੋ ਪੂਰੀ ਰਸਦਾ ਪ੍ਰਬੰਧ ਆ ਉਹ ਪਰਿਵਾਰ ਵੱਲੋਂ ਕੀਤਾ ਗਿਆ ਕਿ ਟਰੱਕ ਦੇ ਵਿੱਚ ਇੱਥੇ ਪੂਰੀ ਜੋ ਸੇਵਾ ਜੋ ਲੰਗਰ ਤਿਆਰ ਕੀਤਾ ਜਾ ਰਿਹਾ ਹੈ, ਪ੍ਰੈਸ਼ਰ ਦੇ ਨਾਲ ਇੱਥੇ ਦਾਲਾਂ ਨੂੰ ਤਿਆਰ ਕੀਤਾ ਜਾ ਰਿਹਾ ਆਉਣ ਵਾਲੀ ਸੰਗਤ ਦੇ ਲਈ। ਅਤੇ ਦੱਸਣਾ ਹੈ ਇੱਥੇ SGPC ਦੇ ਮੁਲਾਜ਼ਮਾਂ ਦੇ ਵੱਲੋਂ ਕਿ ਤਕਰੀਬਨ 1 ਲੱਖ ਦੇ ਸੰਗਤ ਦੇ ਪਹੁੰਚਣ ਦਾ ਇੱਥੇ ਅੰਦਾਜ਼ਾ ਹੈ ਅਤੇ ਉਹਨਾਂ ਦੇ ਲਈ ਇਹ ਲੰਗਰ ਤਿਆਰ ਕੀਤਾ ਜਾ ਰਿਹਾ ਹੈ। ਗੱਲ ਕਰਦੇ ਹਾਂ ਇੱਥੇ ਵੀਰਾਂ ਦੇ ਹੋਰਾਂ ਨਾਲ ਕਿ ਇਹ ਲੰਗਰ ਕਿਸ ਤਰ੍ਹਾਂ ਤਿਆਰ ਹੁੰਦਾ ਹੈ, ਇੱਥੇ ਪ੍ਰੈਸ਼ਰ ਦੇ ਨਾਲ ਤਿਆਰ ਹੁੰਦਾ ਹੈ? ਜੀ ਬਾਈ ਜੀ, ਜੋ ਇਹ ਲੰਗਰ ਇੱਥੇ ਕਿਸ ਤਰ੍ਹਾਂ ਤਿਆਰ ਹੁੰਦਾ ਹੈ ਜੀ? ਹਾਂਜੀ, ਇਹ ਸਟੀਮ ਨਾਲ ਤਿਆਰ ਹੋ ਰਿਹਾ ਵੀਰੇ, 10-8 ਕੁਇੰਟਲ ਦਾਲ ਬਣ ਕੇ ਚਲੀ ਗਈ ਲੰਗਰ ਉੱਧਰ, ਬਾਕੀ ਪ੍ਰਸ਼ਾਦਾ ਵੀ 35-40 ਕੁਇੰਟਲ ਦਾ ਗੇੜ ਆਟਾ ਲੱਗ ਗਿਆ, ਤਿਆਰ ਹੋ ਕੇ ਚਲੇ ਗਿਆ। ਸ਼੍ਰੋਮਣੀ ਕਮੇਟੀ ਬਹੁਤ ਸਹਿਯੋਗ ਰਹੀ ਹੈ, ਬਾਕੀ ਮਾਲ ਕੇ ਜੋ ਉਹ ਦੇ ਰਹੇ ਨੇ, ਅਸੀਂ ਤਾਂ ਖੰਡੇ ਤੋਂ ਆਇਆ, ਸੇਹ ਤੋਂ ਆਇਆ ਸੰਗਤ ਦਾ ਸੇਵਾ ਕਰਨ ਲਈ, ਸਾਡਾ ਇਕਲਾ ਹੀ ਪਿੰਡ ਆ, ਬਾਕੀ ਆ ਮੁੰਡੇ ਨੇ ਸਿੱਧੂ ਮੂਸੇਵਾਲ ਪਿੰਡ ਦੇ, ਹੋਰ ਸੰਗਤ ਦਾ ਬਹੁਤ ਪ੍ਰੇਮ। ਕਿੰਨੀ ਸੰਗਤ ਦੇ ਲੰਗਰ ਤਿਆਰ ਕੀਤਾ ਜਾ ਰਿਹਾ ਜੀ? ਇਹ ਜਾਂ 2 ਲੱਖ ਵਜੇ 3 ਜਿੰਨਾ ਮਰਜ਼ੀ ਹੋਵੇ ਫੁੱਲਾ ਚੱਲੂ ਕੰਮ ਜੀ, ਪਤਾ ਨਹੀਂ ਆ ਮਸ਼ੀਨ ਤਿਆਰ ਨਾਲ ਜਿਹੜਾ ਚੱਲੂ। ਇੱਥੇ SGPC ਮੁਲਾਜ਼ਮ ਜਾਂ ਹੋਰ ਜੋ ਵੀ ਲੰਗਰ ਤਿਆਰ ਕਰ ਰਹੇ ਨੇ ਉਹਨਾਂ ਦਾ ਕਹਿਣਾ ਹੈ ਕਿ ਕਿੰਨੀ ਮਰਜ਼ੀ ਸੰਗਤ ਆ ਜੇ ਸਭ ਦੇ ਲਈ ਲੰਗਰ ਤਿਆਰ ਕਰ ਰਹੇ ਆ, ਅਤੇ ਇੱਥੇ ਸਟੀਮ ਦੇ ਨਾਲ ਭਾਫ਼ ਦੇ ਨਾਲ ਜੋ ਲੰਗਰ ਤਿਆਰ ਕੀਤਾ ਜਾ ਰਿਹਾ ਹੈ, ਵੇਖਣ ਦੀ ਤਸਵੀਰਾਂ ਦੇ ਵਿੱਚ ਇਹ ਲੰਗਰ ਬਣ ਕੇ ਤਿਆਰ ਹੋ ਰਿਹਾ, ਅਤੇ ਇੱਥੇ ਸੰਗਤ ਨੂੰ ਵਰਤਾਇਆ ਵੀ ਜਾ ਰਿਹਾ ਹੈ। ਅਤੇ ਇੱਕ ਵੱਡੀ ਗੱਲ ਹੈ ਕਿ SGPC ਦੇ ਵੱਲੋਂ ਵੀ ਇਹ ਲੰਗਰ ਕੀਤਾ ਜਾ ਰਿਹਾ, ਪਰਿਵਾਰ ਦੇ ਵੱਲੋਂ ਜੋ ਪੂਰੀ ਰਸਦੇਹ ਮੁਹੱਈਆ ਕਰਵਾਈ ਗਈ ਆ, ਫਿਰ ਉਹਦੇ ਕਿ ਵੱਡੇ ਵੱਡੇ ਦੇਗਿਆਂ ਦੇ ਵਿੱਚ ਸੰਗਤ ਦੇ ਲਈ ਲੰਗਰ ਤਿਆਰ ਹੋ ਰਿਹਾ, ਅਤੇ ਇੱਧਰ ਪ੍ਰਸ਼ਾਦੇ ਵੀ ਤਿਆਰ ਕੀਤੇ ਜਾ ਰਹੇ ਨੇ। ਹੋਰ ਅਪਡੇਟ ਦੇ ਲਈ, ਵੀਡੀਓ ਦੇ ਲਈ ਕੀ ਇੱਥੇ ਮਾਹੌਲ ਬਣਿਆ ਹੋਇਆ ਹੈ ਸਿੱਧੂ ਮੂਸੇਵਾਲ ਦੀ ਅੰਤਿਮ ਅਰਦਾਸ ਦੇ ਸਮੇਂ ਤੱਕ ਹੋਵੇਗੀ, ਤੁਸੀਂ ਬਣੇ ਰਹੋ RMB ਟੈਲੀਵਿਜ਼ਨ ਦੇ ਨਾਲ। ਧੰਨਵਾਦ।